ਸਾਡੇ ਪੰਜਾਬੀ ਦੀ ਇੱਕ ਮਿਸਾਲ ਹੈ ਕਿ ਆਖਦੇ ਨੇ ਵਧੇ ਆ ਵਜ਼ਨ ਤੇ ਵਧੇ ਆ ਹਰਚਾ ਮੁਸ਼ਕਲ ਨਾਲ ਹੀ ਘਟਦਾ ਹੈ। अस्सलाम वालेकुम तुहाडे अपने लाला जी यासर भट्टी तुहाडी खिदमत च हाजिर ने ते उम्मीद करना कि अल्लाह दे फज़लो करम दे नाल तुसी भी ठीक ठाक होवो दे ते अज दा विलाग ओ करने आ शुरू। अज दा विलाग है वाक दे उत्ते ते वजन रिड्यूस दे उत्ते ते तुहानू दसने आ कि वजन रिड्यूस करन दा की तरीका कार है। आओ मेरे नाल ते आओ मैं तुहानू दसना वा कि वजन किस तरह रिड्यूस करना है। मेरिया बच्चिया बड़िया परेशान ने, मेरिया भैन, मेरे भाई जिन्हें वजन बढ़ गए ने। वजन घटाने का सब तो पहला तरीका तो यह कि इंसान मैंटली तौर पर तैयार होवे वजन घट सकता है, यानी कि रिड्यूस हो सकता है। बंदा प्या आखे कि मैं ये काम करना वा, सारा दिन बीबिया भैन आख दियां ने मैं किचन का काम करनी है, घर दियां सफाइया करनी, दिहाड़ी 10 बारी छत ते जानी आ लैनी आ। मर्द कहिंदा मैं सारा दिन टुरना वा, इंज करना वो करना, इस तरह वजन नहीं घटता। क्यों? मैं ए सारे मरहले दे विचू गुजरे हाँ। ज्यों ज्यों इंसान का वजन ज़्यादा होंदा जांदा है, इंसान नाल एंगजाइटी ते डिप्रेशन का शिकार होंदा जांदा है, उनू मेदे दे मसाइल शुरू हो जाते हैं। जिहड़े मेदे दे मसाइल शुरू होंदे ने उहदे नाल किन्नियां बीमारियां इंसान नू जन्म लैंदियां ने। मैं तुहाडे सामने मिसाल बैठे हाँ, मेरा 185 किलो वजन सी, 185 kg। मैं 8 महीने दे विच अल्लाह ताला दे फजलो करम दे नाल इस टाइम 143 ते वजन अपना लै गया। वजन घटाने दा सब तो पहला तरीका है वे कि तुसां सुबह उठ के फजर दी नमाज अदा करनी है, उस तो बाद सुबह दी सैर यह लाजम करनी है। जिदा वजन ज़्यादा है वह बेशक 10 कदमों तो शुरू करे, जिन्ना रोज़ दे 5 कदम वधा ले, 10 कदम वधा ले। इस तरह ही मेहनत है, जिस तरह इंसान एक केटू की चोटी को फतह करने वास्ते मेहनत करता है, जोर अजमाई करता है। वजन को वधाना तो सौखा काम है, घटाना सौखा काम है। पंजाबी की एक मिसाल है कि आखते ने वधे आ वजन तो वधे आ हर्चा मुश्किल नाल ही घटदा है, तो जे इंसान चाहे तो इहदे ते कंट्रोल कर सकता है। जिहड़े मेरे चैनल ते नवे ने वह इन सबसक्राइब कर दे, लाइक कर दे, शेयर कर दे, वीडियो एंड तक वेखियो तो इंशाल्लाह तुहानू पता लगेगा कि वजन किस तरह घटता है। मेरा 185 किलो वजन सी, मेरा वजन ज़्यादा होने दे ऐ मामलात हो गए, मैं 5 कदम भी पैदल नहीं सा चल सकता। अगर मैं किधरे पैदल चलना होंदा सी तो मैं को हाथ फाड़ के मेरे नाल मैं अगे पिछे लैके जाते सन। मैं इन्ने क मसले हो गए, डिप्रेशन हो गया, एंगजाइटी हो गई, मेदे की प्रॉब्लम हो गई, इतों तक कि मैं दिल के डॉक्टर को हर जगह पर, मेदे के डॉक्टर को हर जगह पर मैं दौड़ दौड़ के थक गया। पैसा लाया, बर्बादी की थी पैसे की, हत्ता के मैं एंजियोग्राफी तक भी करवाई। अल्हम्दुलिल्लाह मैनू हार्ट का मसला तो कोई नहीं निकलिया। यह सारा मेन वजह सी एंगजाइटी डिप्रेशन की, मेरा मेदा डिस्टर्ब हो गया। जिहड़े इंसान का मेदा डिस्टर्ब होंदा उस वेले इंसान ते बड़िया सारिया बीमारियां हैवी हो जांदियां ने। मैं अपनी जिहड़ी स्ट्रगल है वह सारी लैके
ਤੁਹਾਡੇ ਸਾਹਮਣੇ ਹਾਜ਼ਰ ਹੋਇਆ ਵਾਂ। ਕੋਈ ਡਾਕਟਰਾਂ ਕੋਲ ਭੱਜਣ ਦੀ ਜ਼ਰੂਰਤ ਨਹੀਂ, ਕੋਈ ਕੁਝ ਕਰਨ ਦੀ ਨਹੀਂ। ਇਨਸਾਨ ਦਾ ਵਜ਼ਨ ਰਡਿਊਸ ਉਸ ਟਾਈਮ ਹੋਣਾ ਸ਼ੁਰੂ ਹੁੰਦਾ ਜਿਹੜੇ ਇਨਸਾਨ ਨੀਅਤ ਕਰਕੇ, ਅਗਰ ਉਹ ਵਾਕ ਕਰਦਾ ਹੈ ਤਾਂ ਇਸ ਨੀਅਤ 'ਤੇ ਜ਼ਿਹਨ ਇੱਕ ਪੈਗਾਮ ਦਿੰਦਾ, ਜ਼ਿਹਨ ਆਪਣੇ ਜਿਸਮ ਨੂੰ ਇੱਕ ਪੈਗਾਮ ਦਿੰਦਾ ਕਿ ਇਹ ਲਾ ਤੂੰ ਵਰਕ ਕਰਨਾ। ਤੁਸੀਂ ਅਗਰ ਖਾਣਾ ਪਕਾਉਣਾ ਤਾਂ ਜ਼ਿਹਨ ਨੇ ਤੁਹਾਨੂੰ ਕਹਿਣਾ, ਹੁਕਮ ਦੇਣਾ ਕਿ ਉੱਠੋ ਇਹ ਕੰਮ ਕਰ ਲਵੋ। ਇਸ ਤਰ੍ਹਾਂ ਦੂਸਰੇ ਕੰਮਾਂ ਨਾਲ ਵਜ਼ਨ ਨਹੀਂ ਘਟਦਾ। ਤੁਸੀਂ ਜਿਹੜੇ ਜ਼ਿਹਨ ਨੂੰ ਇਹ ਤਿਆਰ ਕਰਨਾ ਕਿ ਮੈਂ ਵਜ਼ਨ ਰਡਿਊਸ ਕਰਨ ਵਾਸਤੇ ਇਹ ਵਾਕ ਕਰਨ ਲੱਗਾ ਵਾਂ, ਅਗਰ ਇਹ ਮੈਂ ਡਾਇਟ ਕਰਨ ਲੱਗਾ ਤਾਂ ਵਜ਼ਨ ਘੱਟ ਕਰਨ ਵਾਸਤੇ ਕਰਨ ਲੱਗਾ, ਉਹ ਫਿਰ ਦਿਮਾਗ ਤੁਹਾਡਾ ਉਸੇ ਤਰ੍ਹਾਂ ਦਾ ਪੈਗਾਮ ਦਿੰਦਾ ਤੁਹਾਡੇ ਜਿਸਮ ਨੂੰ ਕਿ ਇਹਦੇ 'ਤੇ ਅਮਲ ਕਰੋ। ਸਭ ਤੋਂ ਪਹਿਲਾਂ ਤੁਸੀਂ, ਮੈਨੂੰ ਡਾਕਟਰ ਨੇ ਰਿਕਮੈਂਡ ਕੀਤੀ ਬਰਾਊਨ ਬ੍ਰੈਡ, ਬਰਾਊਨ ਬ੍ਰੈਡ ਮੇਰੇ ਕੋਲ ਤਾਂ ਖਾਧੀ ਨਹੀਂ ਗਈ, ਮੈਂ 2 ਦਿਨ ਖਾਧੀ ਹੈ, ਮੇਰੇ ਕੋਲ ਤੀਸਰੇ ਦਿਨ ਮੈਂ ਉਹਦੇ ਕੋਲੋਂ ਮਾਫ਼ੀ ਮੰਗ ਲਈ। ਮੈਂ ਖੁਦਾ ਦਾ ਵਾਸਤਾ ਜੇ ਇਹਨੂੰ ਚੁੱਕ ਲਵੋ ਇੱਥੋਂ। ਮੈਂ ਜਨਾਬ ਦੂਸਰੀ ਬ੍ਰੈਡ ਜਿਹੜੀ ਵਾਈਟ ਬ੍ਰੈਡ ਹੈ ਉਹਦੇ 2 ਸਲਾਈਸ ਬਗੈਰ ਉੱਤੇ ਘਿਓ ਲਗਾਇਆ, ਕੋਈ ਚੀਜ਼ ਲਗਾਇਆ, ਉਹਨਾਂ ਨੂੰ ਗਰਮ ਕਰਕੇ ਇੱਕ ਨਾਲ ਬੋਇਲ ਅੰਡਾ ਜ਼ਰਦੀ ਤੋਂ ਬਗੈਰ, ਨਾਲ ਗ੍ਰੀਨ ਟੀ ਉਹਨੇ ਰਿਕਮੈਂਡ ਕੀਤੀ ਸੀ, ਗ੍ਰੀਨ ਟੀ ਵੀ ਮੇਰੇ ਕੋਲ 1-2 ਦਿਨ ਤੋਂ ਬਾਅਦ ਨਹੀਂ, ਸੁਬਾਹ ਨਾਸ਼ਤੇ ਦੇ ਵਿੱਚ ਪੀਤੀ ਗਈ। ਮੈਂ ਫਿਰ ਚਾਏ ਲੈ ਕੇ ਉਹਦੇ ਵਿੱਚ ਦੁੱਧ ਬਿਲਕੁਲ ਘੱਟ ਪਾ ਕੇ ਚੀਨੀ ਤੋਂ ਬਗੈਰ ਉਹ ਨਾਸ਼ਤਾ ਤੁਸੀਂ ਕਰੋ। ਉਸ ਤੋਂ ਬਾਅਦ 1-2 ਵਜੇ ਤੁਹਾਨੂੰ ਅਗਰ ਭੁੱਖ ਲੱਗ ਜਾਂਦੀ ਹੈ, ਸਲਾਦ ਬੜੀ ਅੱਛੀ ਚੀਜ਼ ਹੈ, ਮੈਂ ਨਹੀਂ ਖਾਧੀ, ਉਹ ਵੀ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ 4-5 ਵਜੇ ਅਗਰ ਤੁਹਾਡਾ ਦਿਲ ਕਰੇ ਤਾਂ 1 ਫਰੂਟ, ਇਹਦੇ ਵਿੱਚ ਵਜ਼ਨ ਰਡਿਊਸ ਕਰਨ ਵਾਸਤੇ ਮੈਂਗੋ ਨਹੀਂ ਤੁਸੀਂ ਲੈ ਸਕਦੇ, ਅੰਬ ਜਿਹੜਾ, ਕੇਲਾ ਨਹੀਂ ਤੁਸੀਂ ਲੈ ਸਕਦੇ, ਅੰਗੂਰ ਨਹੀਂ ਤੁਸੀਂ ਲੈ ਸਕਦੇ। ਇਸ ਤੋਂ ਇਲਾਵਾ ਅੱਲਾ ਦੀਆਂ ਜਿਹੜੀਆਂ ਨੇਮਤਾਂ ਨੇ, ਫਰੂਟ ਲੈਣਾ, ਅਗਰ ਸੇਬ ਲੈਣਾ ਤਾਂ 1 ਲੈਣਾ, ਇਹ ਨਹੀਂ ਕਰਨਾ ਕਿ ਮੈਂ ਸੇਬ ਹੀ ਖਾਣਾ ਤਾਂ ਮੈਂ 4 ਸੇਬ ਛਿੱਕ ਜਾਂ, ਉਹ ਕੰਮ ਨਹੀਂ ਕਰਨਾ। 1 ਸੇਬ, ਅਗਰ ਆੜੂ ਦਾ ਮੌਸਮ ਹੈ ਆੜੂ ਲੈਣਾ ਤਾਂ 1 ਲੈਣਾ, ਜਿਹੜਾ ਵੀ ਫਰੂਟ ਹੈ ਉਹ 1 ਲੈਣਾ, ਕੁਆਂਟਿਟੀ ਉਹਦੀ ਥੋੜ੍ਹੀ ਰੱਖਣੀ ਹੈ। ਰਾਤ ਨੂੰ 6:30 ਵਜੇ ਮਗਰਬ ਦੀ ਨਮਾਜ਼ ਤੋਂ ਬਾਅਦ 6:30 ਵਜੇ ਤੁਸੀਂ ਖਾਣਾ ਖਾ ਲੈਣਾ, 1 ਰੋਟੀ 7-8 ਇੰਚ ਦੀ 1 ਰੋਟੀ ਹੋਵੇ ਉਹ ਲੈ ਲੈਣੀ ਹੈ, ਸਾਲਣ ਦੇ ਨਾਲ, ਸਾਲਣ ਘਰ ਜੋ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਅਦਾ ਕਰਕੇ ਜੋ ਵੀ ਪੱਕੇ ਆ ਉਹ, ਗੋਸ਼ਤ ਘੱਟ ਕਰਨਾ, ਚਿਕਨ ਲੈਣਾ 100 ਗ੍ਰਾਮ, 1 ਬੋਟੀ ਜਾਂ 2 ਬੋਟੀ ਜਿਹੜੀ ਉਹ, ਮੱਛੀ ਲੈ ਸਕਦੇ ਹੋ। ਇਹ ਨਹੀਂ ਕਿ ਸ਼ਾਮੀ 4 ਰੋਟੀਆਂ ਖਾ ਲਈਏ, ਦਿਹਾੜੀ ਵਾਕ ਕਰਦੇ ਰਹੀਏ, ਦਿਹਾੜੀ ਭੁੱਖ ਕੱਟਦੇ ਰਹੀਏ ਅਤੇ ਰਾਤੀ ਰੋਟੀਆਂ ਫੰਡ ਕੇ ਅਤੇ ਆਖੀ ਹੁਣ ਅਸਾਂ ਵਜ਼ਨ ਘਟਾਉਣਾ, ਇਹ ਕੰਮ ਨਹੀਂ ਹੋਣਾ। 1 ਰੋਟੀ ਖਾਣੀ ਹੈ, ਫਾਲਤੂ ਚੀਜ਼ਾਂ, ਬੇਕਰੀ ਦਾ ਸਮਾਨ, ਤਲੀਆਂ ਚੀਜ਼ਾਂ ਤੁਹਾਡੇ ਸਾਹਮਣੇ ਵੀ ਆ ਜਾਣ, ਤੁਹਾਡੇ ਨਾਲ ਕੋਈ ਤਰਲੇ ਕਰਦੇ ਨਹੀਂ ਖਾਣਾ, ਕੋਲਡ ਡਰਿੰਕ ਨਹੀਂ ਪੀਣੀ। ਅਲਹਮਦੁਲਿਲਾ ਅਲਹਮਦੁਲਿਲਾ, ਇਹ ਵਜ਼ਨ ਵੇਖੀਓ ਤੁਹਾਡਾ ਕਿਸ ਤਰ੍ਹਾਂ ਰਡਿਊਜ਼ ਹੁੰਦਾ, ਹਫ਼ਤੇ ਵਿੱਚ ਫਰਕ ਨਹੀਂ ਪੈਣਾ, 1 ਮਹੀਨੇ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਇਹਦੇ ਨਾਲ ਕਮਜ਼ੋਰੀ ਵੀ ਹੋਣੀ ਹੈ, ਜਿਸਮ ਕੰਬਣਾ ਸ਼ੁਰੂ ਹੋ ਜਾਂਦਾ। ਉਹਦੇ ਵਿੱਚ ਤੁਸੀਂ ਇਹ ਵੇ 1 ਕੱਪ ਦੁੱਧ ਦਾ ਰਾਤੀ ਹਲਕਾ ਨੀਮ ਗਰਮ, ਬਗੈਰ ਚੀਨੀ ਤੋਂ ਬਗੈਰ ਮਲਾਈ ਤੋਂ ਉਹ ਲੈ ਸਕਦੇ ਹੋ। 2-3 ਦਿਨ ਬਾਅਦ ਸੁਬਾਹ ਦੇ ਟਾਈਮ ਨਾਲ ਦਹੀਂ ਥੋੜ੍ਹਾ ਲੈ ਸਕਦੇ ਹੋ, ਅਤੇ ਅੱਲਾ ਦੇ ਫਜ਼ਲ ਦੇ ਨਾਲ ਅਲਹਮਦੁਲਿਲਾ ਮੈਨੂੰ ਆਪਣੇ ਸੋਹਣੇ ਰੱਬ 'ਤੇ ਯਕੀਨ ਹੈ, ਮੇਰਾ ਵਜ਼ਨ ਵੀ ਘੱਟ ਹੋਇਆ ਅਤੇ ਤੁਹਾਡਾ ਵੀ ਘੱਟ ਹੋਵੇਗਾ। ਕੋਈ ਵੀ ਕੰਮ ਹੈ ਜਿਹਦੀ ਇਨਸਾਨ ਨੀਅਤ ਕਰ ਲਏ, ਅੱਲਾ ਤਾਲਾ ਉਸ ਕੰਮ ਨੂੰ ਪੂਰਾ ਕਰਦੇ ਨੇ ਅਤੇ ਇਨਸਾਨ ਦੀ ਮਦਦ ਵੀ ਕਰਦੇ ਨੇ। ਇਹਦੇ 'ਤੇ ਅਮਲ ਕਰੀਓ ਅਤੇ ਇਨਸ਼ਾਅੱਲਾ ਮੈਨੂੰ ਕਮੈਂਟਸ ਦੇ ਵਿੱਚ ਦੱਸਿਓ, ਅਤੇ ਇਜਾਜ਼ਤ ਦਿਓ ਆਪਣੇ ਲਾਲਾ ਜੀ ਨੂੰ। ਇਨਸ਼ਾਅੱਲਾ ਫਿਰ ਮਿਲਾਂਗੇ ਕਿਸੇ ਨਵੀਂ ਗੈਦਰਿੰਗ ਦੇ ਨਾਲ, ਇਜਾਜ਼ਤ ਚਾਹੁੰਦਾ ਵਾਂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਅਸਲਾਮੁਅਲੈਕੁਮ।